गुड मॉर्निंग एवरीवन, सत श्री अकाल सारियां नूं, सत श्री अकाल, गुड मॉर्निंग, गुड मॉर्निंग, गुड मॉर्निंग, गुड मॉर्निंग, गुड मॉर्निंग, सत श्री अकाल जी, सत श्री अकाल, सत श्री अकाल जी, हेलो एवरीवन, हेलो अमन, किवें हो तुसीं, ठीक हो, गुड मॉर्निंग, हैव अ ग्रेट स्टार्ट ऑफ द वीक। सो मैनू हुण इह दसो कि तुसीं सारे किवें हो, किवें तुहाडा मूड है, किवें तुहाडा सारा कुछ चल रहा, प्लीज़ मैनू अपना अपना हाल चाल दसो, सारे जाने कौन की फील कर रहा है इस वक्त। हाँ जी, प्लीज सारे जाने तुसी जो भी फील कर रहे हो मैनू इत्थे लिख के दसो। वाहिगुरु जी का खालसा, वाहिगुरु जी की फतेह। वेरी गुड मॉर्निंग, बहुत वधिया, वेरी गुड गुरशरण जी, वेरी गुड। हाँ जी, टीम नू रिक्वेस्ट है जी, सारिआं दा टाइम एंड नेम एंड सिटी दा नाम प्लीज नोट करदे रहो। वैसे ऑलरेडी लाइव रिकॉर्डेड ही है, रिकॉर्ड ही हो रहा है, और थोड़े सारे मैसेजेस, सारी चैट, सब कुछ रिकॉर्ड हो रहा है। वधिया जी, गुड वाइब्स विद यू, थैंक यू। गर्मी, किन्नू गर्मी लग रही है, कहिंदे पंजाब विच बहुत ज्यादा गर्मी है, बॉडी विच पेन दी मेरे, ओके। सो प्लीज अपने सारे जने अपना अपना हाल दसो, मैनू किद्दां कोई महसूस कर रहे है, पेन बहुत हुंदी है मैं पूरी बॉडी दे विच। वधिया सिस्टर जी, वेरी गुड। दीदी हैड एक बहुत हुंदा है, ओके अमन। फेस ते पिंपल बहुत ज्यादा है, दीदी मेरा मैसेज जरूर रीड करो। हाँ जी, जरूर करांगे जी, डोंट वरी। थोड़ा जा ना असी विद द ग्रेस ऑफ बाबा जी, विद द ग्रेस ऑफ गॉड, थोड़े जे असी बिजी चल रहे हैं, सारिया दे मैसेज सीन होंगे, सारिया नाल गल होएगी, बट थोड़ा जा पेशेंस रखियो। तो एक मैं प्लीज लाइव विच सारिया नूं रिक्वेस्ट करना चाहनी हाँ, मैं बहुत बिजी इंसान हाँ, मैनू नहीं पता मैं योगा लाइव लिए भी किवें टाइम कढ़दी हाँ, मेरे बहुत सारे प्रोजेक्ट्स आ रहे हैं, बहुत ज्यादा प्रोजेक्ट्स आ रहे हैं, मेरी हिंदी मूवीज आ रही हैं, हिंदी एल्बम्स आ रही हैं, बहुत कुछ आ रहा, उधरों प्रोडक्ट्स आ रहे हैं, उधरों मेरी रिसर्च चलती पई है। सो हर एक कंट्री के हिसाब नाल असी टाइम डिवाइड किया होया। सो सारिया भैणा नूं हम्बल हथ जोड़ के रिक्वेस्ट है, इंडिया वालिया भैणा दा जिहड़ा टाइम है सवेरे 5 तो लैके 5:30 बजे है, और 9 तो 10 है कैनेडा अमेरिका ऑस्ट्रेलिया वालिया भैणा दा टाइम, 10 तो मेरे ख्याल 10:30 तो 11:30 टाइम हैगा है, जिहड़ियां इंडिया वालिया भैणा ने पैकेज लिता होया उन्हां दी डाइट चेंज हुंदी है। शामी 5:30 तो लैके 7 बजे तक यूरोप, जर्मनी, इटली, लंडन, उधर साइड जिहड़ा यूरोप दा एरिया है, उधर दिया भैणा का टाइम है। सो प्लीज इट्स माई हम्बल रिक्वेस्ट, प्लीज टीम दे नाल कोई भी मैसेजेस से एहो जी गल्ला ना करो कि 5 बजे केड़ा टाइम है गल करन दा। सो मैं 5 तो 5:30 ही गल करदी हां, उस तो बाद गल नहीं होएगी इंडिया वाली भैणा दे नाल। सो जिन्हां ने भी अपॉइंटमेंट बुक करनी है ओनली 5 AM to 5:30, क्योंकि उस तो बाद मेरे को टाइम ही नहीं है, मेरी अपनी रिसर्च है, मेरिया अपनिया क्लासा है, मेरी अपनिया मीटिंग्स होंदियां, मैं बहुत बिजी इंसान हाँ, पता नहीं किवें टीम दे कहते मैं लाइव आना पैंदा है, और क्योंकि हुण भी मैं योगा अपना जिम करके आई हाँ, और पर मैं होंगे कि फिर भी मैं 10-15-20 मिनट अद्धा घंटा तुहाडे नाल गलबात करा, तुहानू मिल के आवा, कुछ मैं टिप्स दे सकां जिहड़ियां मेरे भैणा ने नहीं भी डाइट लिती, वो मेरियां गल्लां सुन के, मेरियां वीडियो सुन के, मेरे नाल योगा करके वेट लूज कर सकन, अपने आप नूं फिट रख सकन। सो प्लीज जदों 5 to 5:30 का टाइम निकल जाता है, फिर अगले दिन तुसीं ट्राई कर सकते हो। मेरे कोल 1.5 महीने की वेटिंग चल रही है, अज तुसीं अपॉइंटमेंट बुक करोगे, अगर तुसीं कल सवेरे 5 बजे मैनूं मैसेज करोगे तो पहले नंबर ते तुहाडे नाल गल हो जाएगी, 5:15 बजे तो बाद गल करोगे तो जिन्हां ने पहला मैसेज किए होंगे मैं उन्होंने गल करदी हाँ, फिर मे बी थोड़ा नैक्सट डे नंबर आएगा। सो थोड़ा जा मेरे बारे भी सोचो कि मैं कल्ली इंसान हाँ, गल सारिया ने मेरे नाल ही करनी है, मेरे तक ही पहुँचना है। सो मैं उम्मीद करांगी कि मैं भी थोड़े वर्गी कुड़ी हाँ, मेरे को भी उन्ना की दिमाग है, जे मैं इदा टाइम चेंज करन लग पी, जिस मान लो 5 to 6 करता तो मेरा अगला शेड्यूल खराब हो जाएगा, मैं जिम जाना होंगे, मैं होर बहुत काम करने होंगे, मैं घर के काम करने होंगे। सो उम्मीद करती हाँ मेरी हर भैन मैनू कोपरेट करेगी कि गुरलीन दीदी भी इंसान है,
दीदी नूं भी टाइम चाहिए, दीदी की भी फैमिली है, दीदी का भी घर है, दीदी के भी कारोबार है, दीदी का भी बहुत कुछ है। सो मैनू बहुत चंगा लगेगा जो मेरिया सारिया भैन मैनू एडजस्ट कर कि नहीं यार दीदी जिन्ना भी साढ़े लिए टाइम कट रहे हैं सानू उन्ना ही बहुत है। सो थानू पता है बहुत सारिया मेरिया भैन जिन्होंने मेरे तो डाइट पैकेज नहीं लिया बट उन्होंने सिर्फ मेरिया गल्ला मेरिया वीडियो सुन के वेट लॉस कर लिया, उन्हों दिया प्रॉब्लम्स ठीक हो गया। सो नाउ कम बैक टू अवर टॉपिक। सो अगेन सबनों रिक्वेस्ट है, हाँ जी मेरी टीम इतने हाजिर होएगी तो प्लीज टीम सारे इनफॉर्म किया जाए कि इंडिया की भैन का या फॉरन दैन का जो टाइम है उस टाइम पर ही मैसेज किया जाए, उस तो बिना गल नहीं हो पाएगी, अदरवाइज तुम नैक्सट डे मैसेज कर सकते हो। संडे साडा ऑफ हुंदा है, मेरी टीम भी अपने घर के काम करती है, मेरे भी परसनल काम होंगे, मैं अगले वीक की तैयारी करनी होंगी है। सो हाल चाल कि मैं हाल चाल तो गल कर रही थी कि थोड़ा हाल कि हम तुम कोई मैं पुछो कि दीदी थोड़ा हाल कि मैं कोई पुछदा, मैं पुछो कि दीदी तुसी कितना महसूस कर रहे हो कि तुसी बहुत ज्यादा बिजी महसूस कर रहे हो, बहुत ज्यादा थक्या हुआ महसूस कर रहे हो, बहुत ज्यादा नेगेटिव महसूस कर रहे हो, की महसूस कर रहे हो। प्लीज मैं चाहनी आज सारिया भैन जिन्या भी भैन इस वक्त लाइव है मैनू यह सवाल किया जाए कि दीदी हाउ यू फीलिंग, तुसी अज किदा फील कर रहे हो। अज वीक का स्टार्ट है, मंडे है, सवेरे 8:10 हुए है और मैं मुंबई के बच्चे इस वक्त। सो मैनू मेरा हाल चाल पूछा जाए। थैंक यू क्यूट एंजेलिना, टाइम के नाल नाल प्लीज मेरा हाल चाल भी पूछा जाए, फिर मैं थानू अपना हाल दसती हूँ कि मैं किदा ते मैं की फील कर रही हूँ, मैं क्यों नहीं फील अच्छा कर रही हूँ, गलत फील कर रही हूँ, बुरा या अच्छा। तुसी तो ठीक हो, मेरा हाल चाल भी तो पूछो, तुसी किवें फील कर रहे हो, आंदे नाल मेरा भी हाल पूछा करो, दीदी तुसी ठीक हो, ਤੁਸੀਂ ਅੱਜ ਕਿੱਦਾਂ ਮਹਿਸੂਸ ਕਰ ਰਹੇ ਹੋ, ਥੱਕਿਆ ਥੱਕਿਆ ਮਹਿਸੂਸ ਕਰ ਰਹੇ ਹੋ, ਐਨਰਜੀ 'ਚ ਫੀਲ ਹੋ ਰਹੇ ਹੋ, ਕੀ ਫੀਲ ਹੋ ਰਿਹਾ ਤੁਹਾਨੂੰ। ਸੋ ਮੇਰਾ ਹਾਲ ਚਾਲ ਪੁੱਛਣਾ ਜ਼ਿਆਦਾ ਜ਼ਰੂਰੀ ਹੈ, ਜਿੱਦਾਂ ਹੀ ਮੇਰਾ ਹਾਲ ਹੋਏਗਾ ਉੱਦਾਂ ਹੀ ਤੁਹਾਡਾ ਸਾਰਿਆਂ ਦਾ ਹਾਲ ਹੋ ਜਾਏਗਾ। ਜੇ ਮੈਂ ਖੁਸ਼ ਹਾਂ ਤਾਂ ਮੈਂ ਤੁਹਾਨੂੰ ਖੁਸ਼ ਰੱਖ ਸਕਦੀ ਹਾਂ, ਮੈਂ ਉਦਾਸ ਹਾਂ ਤਾਂ ਮੈਂ ਤੁਹਾਨੂੰ ਵੀ ਉਦਾਸ ਕਰ ਦਿੰਦੀ, ਕਿਉਂਕਿ ਮੇਰੇ ਕੋਲ ਗੱਲਾਂ ਹੀ ਨਹੀਂ ਹੋਣਗੀਆਂ ਕੁਛ ਕਰਨ ਵਾਲੀਆਂ। ਸੋ ਜਦੋਂ ਵੀ ਅੱਜ ਮੈਂ ਤੁਹਾਨੂੰ ਇੱਕ ਬਹੁਤ ਵਧੀਆ ਟਿਪ ਦੇਣ ਜਾ ਰਹੀ ਹਾਂ, ਸਾਡੇ ਜਿਹੜੇ ਥੋਟਸ ਹੈ, ਸਾਡੇ ਜਿਹੜੇ ਵਿਚਾਰ ਹੈ, ਉਹੀ ਸਾਡੇ ਚਿਹਰੇ ਦਾ ਮੇਨ ਗਲੋ ਹੁੰਦਾ। क्यों साडा चेहरा डल रहिंदा है, क्यों साडे चेहरे ते ग्लो नहीं रहिंदा, साडे शरीर विच दर्द रहिंदा, सानू प्रॉब्लम्स रहिंदियां, ओदा इक्को ही आंसर है कि असी की सोचदे हां, साडे विचार की है। हुण मैं तुहानू कहां यार मैं 3:30 उठी हुई हां, बड़ा थकावट जी फील हो रही है, बट फिर भी मैं आई हां योगा ते शरीर बड़ा दर्द हो रहा है, नींद बड़ी आ रही है, दिल कर रहा है तुहानू गल करके मैं सो जावां, एनर्जी जी नहीं हैगी अज मेरे, पता नहीं यार राती सो भी जल्दी गई सी, सवेरे उठिया भी नहीं गया, की गल हो गई है, पर फिर भी मैं कहा चलो लाइव ते जाने है ते जाओ ते किवें लग रहा है मेरी ये गल सुन के, थानू अच्छा लग रहा है। जदों भी सानू कोई ये पुछे असी केड़े भी हालातों विच होइए, अमीरी च होइए, गरीबी च होइए, चंगे होइए, माड़े होइए, जदों भी थानू कोई हाल चाल पुछे तुसी किवें हो, हमेशा कहना चढ़दी कला च बहुत वधिया, मैं कहनी हाँ मेरा बेस्ट टाइम चल रहा है जिंदगी का, चारों पासों मेरा बेस्ट टाइम जिंदगी का चल रहा है, चाहे वह किसी भी तरह का बेस्ट टाइम हो, फैमिली वाइज हो, लव वाइज हो, मैरिड लाइफ हो, बच्चे होन, थोड़ा बिजनेस हो, थोड़ा स्टडी हो, थोड़े पेरेंट्स होन, ऑलवेज तुसी कहना है कि आई एम बेस्ट, बिल्कुल बहुत वधिया, भावे तुहाडे कोल एक वक्त का खाना खान तो बाद अगला खाना खान दे पैसे भी ना होण, तुसी हमेशा कहना बहुत ज्यादा वधिया वक्त चल रहा है, आई एम रियली हैप्पी इन माई लाइफ, क्योंकि ये जदों विचार थोड़े यूनीवर्स विच जाणगे, मेरी जुबान दे उत्ते आउणगे, ये यूनीवर्स नाल टकराणगे ते यूनीवर्स मैनूं ओह चीज़ां ही देगा। एक गल जिंदगी हमेशा याद रखना, सदा कोई ऐदा नहीं रहिंदा, सदा कोई ऐदा नहीं रहिंदा, उतार चढ़ाव साडी जिंदगी विच हमेशा आउंदे रहिंदे है, इंसान उही हुंदा है जदों उहदा डाउनफॉल होवे उदों ही परमात्मा दी रजा च राजी रहे, जदों उह हिट हो जाए, वह प्रसिद्ध हो जाए, फेमस हो जाए, उहदे कोल पैसा आ जाए, उदों भी उह रब दी रजा विच रहे उही इंसान हुंदा है। अज जे मैं गरीब हाँ तो मैं सदा गरीब नहीं रहना, जे मैं अमीर हाँ तो मैं सदा अमीर नहीं रहना, हमेशा असी इदा बैलेंस करके चलना है, बट हर हालात विच असी खुश रहना है, मालक दी रजा विच रहना, उदा शुकराना करना, उदा शुक्रिया अदा करना है। थैंक यू बाबा जी, थानू पता जो मैं सवेरे उठदी हाँ मैं पाठ करूँ तो भी पहला मैं गुरु गोबिंद सिंह जी अगे अरदास करदी हाँ,
थैंक यू बाबा जी मेरा इन्ना वधिया दिन चढ़ाया तुसी, थैंक यू बाबा जी मैं हील कर रही हूं, मैं अपनी भैणां नूं देश विदेश पंजाब च पिंडां च बैठियां भैणां नूं ठीक कर रही हूं। जिहड़ा भी मेरे कोई इंसान आंदा है, कोई क्लाइंट आंदा है, कोई प्रॉब्लम लैके आंदा, वह सारे ठीक हो रहे हैं, सारे खुश हो रहे। 100 किलो भार नूं मैं 55 किलो ते लैके आ गई हाँ। गठिया होवे या स्ट्रैस होवे या डिप्रैशन होवे, सारा कुछ ही बाबा जी ठीक हो रहा है, एंड आई एम सो हैप्पी। सो सवेर की शुरुआत मैं इदा करती हाँ। थैंक यू बाबा जी मेरी जिंदगी इन्ना प्यार देने लिए, थैंक यू बाबा जी मैनु चारों पासे ब्लैसड कर ली। अज तो यह विचार लैके आओ अपनी जिंदगी दे विच, तुसी देखियो थोड़े फेस का ग्लो किवें वधना शुरू हो जाएगा। भावें थानू गठिया है, भावें थानू कैंसर है, भावें थानू किसी तरह की भी प्रॉब्लम है, तुसी कहना है कि मैं बिल्कुल ठीक हाँ। अज तो बाद मैं जो भी थोड़ा लाइव में पूछा हाँ जी कि हाल चाल है, हमेशा कहना दीदी असी बहुत वधिया, माड़ी मोटी हल्की हुल्की पेन होंगी सी वह भी चलेगी। तुसी देखियो जिहड़ियां भी दर्दां होंदियां हौली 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 जानियां शुरू हो जाएगियां। जिन्ना हाई हाई करांगे हाई हाई उन्ना ज्यादा वधेगा। सो आज आप कुछ योगा आसन करते हैं, फिर जान तो पहला मैं थोड़ा एक मैजिकल ड्रिंक दसांगी जिन्हों पीन दे नाल पहले 3 दिन के अंदर अंदर थोड़े चेहरे से ग्लो आना शुरू हो जाएगा। तो रखड़ी तक मैं गरंटी नाल कहती हाँ सारिया भैनों का मूँह ऐदा चमकेगा, ऐदा लिशका मारेगा कि तुसी गल नहीं छोड़ो। 100% गरंटी है अगर ये ड्रिंक तुसी ये जूस तुसी डेली अर्ली मॉर्निंग पियोगे। अपने फेस की फोटो खिंच के रख लो, 3 दिन बाद मैं अपने फेस की फोटो भेजो, खुद थोड़ा डिफरेंस समझ आ जाएगा। एक सैल्फी हूं ले लो, एक सैल्फी 3 दिन बाद, दोनों कट्ठे करके देख लो, मैनू भेज दो। बट वो तो पहला कुछ योगा आसन दसांगी, 3 या 4 योगा आसन दसांगी, तुसी इन्हां नूं एवरी डे करना है और देखियो थोड़े फेस से किवें ग्लो आएगा। सब तो पहला माइंड रिलैक्स करना है, आप आईज क्लोज किसी कंफर्टेबल जगह के उत्ते असी बैठ जाना और असी कोशिश करनी है ब्रीदिंग पे ध्यान देना है। जेडे अद्धा चौंकड़ी मार सकते अद्धा मारो, जिदा नॉर्मल मार सकते हो नॉर्मल मारो मेरी भैन। आ जाओ जेडे मैं कड़े पाए है, ये 5 तख्तों के कड़े है, 5 तख्त जेडे साढ़े है उन्होंने मैं ये कड़े पाए हुए हैं। सो 6 है, एक मैं एक्स्ट्रा दरबार साहब का भी रखे हुआ है। हाँ जी ब्रीदिंग वाहे गुरु वाहे गुरु। लंबा सांस लेना है, माइंड नू रिलैक्स करना है। वाहे गुरु वाहे गुरु। परमात्मा नाल कनेक्ट होने की कोशिश करो, परमात्मा नाल जुड़न की कोशिश करो, उत्थों ही सारिया बरकतां मिलनियां, उत्थों ही सब कुछ मिलना, उदे घर तों सारा कुछ मिलना। आईज क्लोज ते परमात्मा नाल अपनी आत्मा नूं मिलाउण की कोशिश करो। वाहे गुरु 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 वाहे गुरु। जदों तक साडा पूरा ध्यान उस जोत उस नूर उस रोशनी दे नाल नहीं मिल जाता, उदों तक हर साह दे नाल परमात्मा का नाम लेना है
ਔਰ ਤੁਸੀਂ ਦੇਖਣਾ ਜਿਸ ਪੁਆਇੰਟ ਤੇ ਅਸੀਂ ਬਿੰਦੀ ਲਾਉਂਦੇ ਹਾਂ ਉਸ ਪੁਆਇੰਟ ਤੇ ਕੀ ਤੁਹਾਨੂੰ ਕਾਲੇ ਰੰਗ ਦੀ ਬਿੰਦੀ ਨਜ਼ਰ ਆਉਂਦੀ ਹੈ ਜਾਂ ਸਫੇਦ ਰੰਗ ਦੀ ਬਿੰਦੀ ਨਜ਼ਰ ਆਉਂਦੀ ਤੇ ਜਾਂ ਫਿਰ ਲਾਲ ਰੰਗ ਦੀ ਬਿੰਦੀ ਨਜ਼ਰ ਆਉਂਦੀ ਹੈ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ ਮੈਂ ਤੁਹਾਨੂੰ ਦੱਸਾਂਗੀ ਕਿ ਤੁਹਾਡਾ ਮੈਡੀਟੇਸ਼ਨ ਦਾ ਲੈਵਲ ਕਿਹੜਾ ਹੋ ਚੁੱਕਿਆ ਜਦੋਂ ਮੈਂ ਸਟਾਰਟਿੰਗ 'ਚ ਧਿਆਨ ਲਾਉਂਦੀ ਸੀ ਤੇ ਮੈਨੂੰ ਕਾਲੇ ਰੰਗ ਦਾ ਬਿੰਦੂ ਨਜ਼ਰ ਆਉਂਦਾ ਸੀ ਫਿਰ ਮੈਨੂੰ ਸਫੇਦ ਰੰਗ ਦਾ ਬਿੰਦੂ ਨਜ਼ਰ ਆਉਣਾ ਸ਼ੁਰੂ ਹੋ ਗਿਆ ਫਿਰ ਹੁਣ ਮੈਨੂੰ ਰੈੱਡ ਕਲਰ ਦਾ ਸੂਰਜ ਦੀ ਬਿੰਦੀ ਜਦੋਂ ਸੂਰਜ ਉੱਗਦਾ ਉਹ ਲਾਲੀ ਵਾਲੀ ਬਿੰਦੀ ਹੈ ਹੁਣ ਮੈਨੂੰ ਉਹ ਰੰਗ ਦਾ ਬਿੰਦੂ ਦਿਖਾਈ ਦਿੰਦਾ ਜਦੋਂ ਵੀ ਮੈਂ ਧਿਆਨ ਲਾਉਂਦੀ ਹਾਂ ਤੇ ਜਾਂ ਫਿਰ ਮੈਨੂੰ ਵਾਈਟ ਰੰਗ ਦਾ ਬਿੰਦੂ ਦਿਖਾਈ ਦਿੰਦਾ ਸੋ ਮੈਂ ਕੁਛ ਐਕਸਪੀਰੀਅੰਸ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ ਇਸ ਲਾਈਵ ਤੋਂ ਖਤਮ ਹੋਣ ਤੋਂ ਪਹਿਲਾਂ ਸੋ ਆ ਜਾਓ ਆਪਾਂ ਕਿਹੜੇ ਕਿਹੜੇ ਆਸਨ ਕਰਨੇ ਆ ਸਭ ਤੋਂ ਪਹਿਲਾਂ ਤੁਸੀਂ ਵਜਰ ਆਸਨ ਵਿੱਚ ਬੈਠ ਜਾਣਾ ਫੇਸ ਦੇ ਗਲੋ ਲਈ ਅੱਜ ਆਪਾਂ ਯੋਗਾ ਆਸਨ ਕਰ ਰਹੇ ਹਾਂ ਤੁਸੀਂ ਕਿਤੇ ਵੀ ਬਾਹਰ ਜਾਣਾ ਕਿਸੇ ਫੰਕਸ਼ਨ ਤੇ ਜਾਣਾ ਪਾਰਟੀ ਤੇ ਜਾਣਾ 10 ਮਿੰਟ ਤੁਸੀਂ ਜਾਣ ਤੋਂ ਪਹਿਲਾਂ ਇਹ ਯੋਗਾ ਆਸਨ ਕਰ ਸਕਦੇ ਹੋ ਫੁੱਲ ਜਿਹੜਾ ਫੋਰਹੈਡ ਹੈ ਉਹਨੂੰ ਤੁਸੀਂ ਮੈਟ ਤੇ ਲਗਾਉਣਾ ਇਹਨੂੰ ਤੁਸੀਂ 5 to 10 ਵਾਰੀ ਰਿਪੀਟ ਕਰ ਸਕਦੇ ਹੋ ਦੈਨ ਦੋਨੋ ਹੈਂਡਸ ਪਿੱਛੇ ਕਰ ਲੈਣੇ ਬੈਕ ਸਟ੍ਰੇਟ ਹਰ ਆਸਨ ਵਿੱਚ 10 ਸੈਕਿੰਡ ਕਾਊਂਟ ਕਰਨੇ ਆ ਤੁਸੀਂ ਦੈਨ ਦੋਨੋਂ ਆਪਣੇ ਸਟ੍ਰੇਟ ਖੜੇ ਹੋ ਜਾਣਾ ਐਂਡ ਲੈਗਸ ਨੂੰ ਫੋਲਡ ਨਹੀਂ ਕਰਨਾ ਸਟ੍ਰੇਟ ਰੱਖਣਾ ਮੇਰੀਆਂ ਲੈਗਸ ਅਗਰ ਤੁਸੀਂ ਦੇਖੋ ਤੇ ਬਿਲਕੁਲ ਸਟ੍ਰੇਟ ਹੈ ਜ਼ਮੀਨ ਦੇ ਹੱਥ ਲਗਾਉਣੇ ਆ ਲੈਗਸ ਬਿਲਕੁਲ ਵੀ ਨਹੀਂ ਫੋਲਡ ਕਰਨੀਆਂ ਕਿਸੇ ਵੀ ਪਾਰਟੀ ਤੇ ਜਾਣ ਤੋਂ ਪਹਿਲਾਂ 10 ਮਿੰਟ ਪਹਿਲਾਂ ਤੁਸੀਂ ਇਸ ਆਸਨ ਨੂੰ ਕਰ ਸਕਦੇ ਹੋ ਔਰ ਤੁਸੀਂ ਦੇਖੋਗੇ ਮੇਰੀ ਆਵਾਜ਼ ਆ ਰਹੀ ਹੈ ਜੀ ਸਾਰਿਆਂ ਨੂੰ ਹੈਲੋ ਹੈਲੋ ਐਮ ਆਈ ਆਡੀਬਲ ਜਦੋਂ ਮੈਂ ਦੂਰ ਜਾਂਦੀ ਹਾਂ ਮੇਰੀ ਆਵਾਜ਼ ਆਉਂਦੀ ਹੈ ਜੀ ਤੁਹਾਨੂੰ ਸਾਰਿਆਂ ਨੂੰ ਹੈਲੋ ਹਾਂਜੀ ਆਵਾਜ਼ ਆ ਰਹੀ ਹੈ ਮੇਰੀ ਥੈਂਕ ਯੂ ਕਮਲ ਥੈਂਕ ਯੂ ਥੈਂਕ ਯੂ ਹਾਂਜੀ ਫੋਰਥ ਆਸਨ ਆਪਾਂ ਮੈਨੂੰ ਧਿਆਨ ਨਾਲ ਵਾਚ ਕਰੋ ਅੱਡੀਆਂ ਨਹੀਂ ਚੱਕਣੀਆਂ ਕਿਸੇ ਨੇ ਵੀ ਏਦਾਂ ਅੱਡੀਆਂ ਪੂਰੀਆਂ ਜ਼ਮੀਨ ਤੇ ਲੱਗਣੀਆਂ ਚਾਹੀਦੀਆਂ ਹੈ ਜਿੰਨਾ ਹੋ ਸਕੇ ਪਿੱਛੇ ਨੂੰ ਜਾਣਾ ਤੁਸੀਂ ਲਾਈਕ ਦਿਸ ਗੋਡੇ ਫੋਲਡ ਨਹੀਂ ਕਰਨੇ ਬਿਲਕੁਲ ਸਿੱਧੇ ਰੱਖਣੇ ਹੈ ਹੋਲਡ ਹਰ ਆਸਨ ਤੋਂ ਬਾਅਦ ਫੇਰ ਕਰਾਂਗੇ ਆਸਨ ਜਾਂ ਅਸੀਂ ਏਦਾਂ ਵੀ ਕਰ ਸਕਦੇ ਹਾਂ ਠੀਕ ਹੈ ਜੀ ਅੱਡੀਆਂ ਨੀਚੇ ਬਿਲਕੁਲ ਸਿਰ ਨੂੰ ਗੋਡਿਆਂ ਦੇ ਕੋਲ ਲੈ ਕੇ ਜਾਣ ਦੀ ਕੋਸ਼ਿਸ਼ ਕਰੋ ਲਾਈਕ ਦਿਸ ਅਗੇਨ ਇਸ ਪੋਜੀਸ਼ਨ ਚ ਰਹਿਣਾ ਠੀਕ ਹੈ ਐਂਡ
स्ट्रेट, अदर लेग बिल्कुल स्ट्रेट, नीचे हड्डी लाओ, एक पोजीशन च आपा होल्ड करना है, वापस इस आसन च जदों भी थानू किसे तरह का कोई भी स्ट्रेस हो जाए, कोई भी प्रॉब्लम हो जाए, नींद ना आवे, सिर चकरावे, डिप्रेशन लगे, दुनिया विच जी ना लगे, मन घबरावे, किसे चीज च मन ना लगे थोड़ा, तुसी कुछ नहीं करना मेरिया भैणा, चुपचाप एकांत विच बैठ जाना है, कोई गुस्सा नहीं करना, कुछ नहीं करना, सीधा तुसी इस पोजिशन विच बैठ जाना है, ते हौली हौली इस आसन विच चले जाओ। जदों तक थोड़ा गुस्सा नहीं शांत हुंदा, जदों तक थोड़ा सिर नहीं दुखनों हटदा, तुसी उसे पोजिशन विच रहना है। लास्ट आसन, राइट जड़ा पैर है उन्हों बाहर की तरफ रखना है, लेफ्ट थोड़ी साइड है, तुसी देख सकते हो जिथे तक भी तुसी जा सकते हो मेरे पैर उत्थे जाओ, तुसी जिन्ना नीचे इजीली बेंड कर सकते हो तुसी बेंड करो, कोई इथे तक कर सकता है इत्थे तक करे इत्थे तक कर सकता, जिन्ना जिन्ना तुसी कर सकते हो अपनी बॉडी के हिसाब नाल ऐदा तुसी करना है। अंगूठा फट सकते हो तो बहुत वधिया गल है, और इस हाथ नूं स्ट्रेट, अगेन दिस इज फॉर द फेस ग्लो, इंस्टेंट फेस ग्लो, और अगर कोई मेरी भैन ऐदा हाथ रख लैंदी है तो बहुत वधिया, गोडा नहीं मुड़ना चाहिए, किसी का भी नी फोल्ड नहीं होना चाहिए, अदरवाइज आसन गलत हो जाएगा, फेस से ग्लो नहीं आएगा, हाथ नूं जमीन ते लगा लो हौली हौली प्रैक्टिस दे नाल, दोनों गोडे सीधे और लाइक दिस, देखोगे फुल ए बॉडी स्ट्रेच हो रही है, फेस से ब्लड फ्लो बढ़ रहा है। अगेन राइट ऑपोजिट साइड, राइट फुट स्ट्रेट, लेफ्ट फुट बाहर की तरफ, सेम असी हौली हौली जाना है, एकदम नहीं जाना, झटका लग जाएगा थानू, किसी भी भैन ने जिहड़ियां अज भी जुड़ियां स्लो स्लो जाना है, जे तुसी कहो भी दीदी असी थोड़े वांगू करना है, गुरलीन नू बहुत साल लगे है, मैं बचपन तो योगा करती आ रही हूँ, जो मैं चंडीगढ़ सी मैं छोटी उम्र तो योगा करती आ रही हूँ, ये मेरी फ्लैक्सीबिलिटी अज की नहीं है, ये बहुत साल पुरानी, सो तुसी भी इस लैवल से आराम ना पहुंच सकते हो, मैं भैन दी फोटो देखिया तुसी बहुत फ्लैक्सीबल हो, कहिंदे जिन्नी एक औरत की बॉडी लचकीली होंगी है फ्लैक्सीबल होंगी है वह बंदे की नहीं होंगी, औरत कुछ भी कर सकती, जो एक बच्चे को जन्म दे देंगे ना उसकी बॉडी परमात्मा ने इदा की बनाई है, लोड़ है असी थोड़ी जी खोलनी है, जो मसल्स टाइट हो गए असी उन्होंने स्ट्रैच करना है, ये नाल साडे फेस ते शरीर ते कदे भी उम्र का असर नहीं होएगा, जिन्ने ऋषि मुनि योगी संत सिगे वो सारे योगा ही करते सिगे, योग ही करते सिगे, तपस्या ही करते सिगे, वो सालों साल तक जवान रहते सिगे, कदे भी बुढ़े नहीं सी हुंदे, ना ही उन्हां दा शरीर बुढ़ा हुंदा सिगा, सो अगेन स्लो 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 जाना, स्लो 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 अंगूठे नूं टच करो, हो जाए तां तुसी बराबर हाथ रखो लाइक दिस, गोडे या लेग्स नहीं फोल्ड करनिया, इस आसन्स नूं तुसी 5 to 10 बार कर सकते हो, मैं एक बार सिर्फ इस करके कर रही हूँ क्योंकि मैं थोनू मैजिकल ड्रिंक भी दसना है, मेरे को टाइम बहुत घट है, अज मंडे है तो मेरिया बहुत सारिया काउंसलिंग भी पेंडिंग है, कोई गल नहीं हुई है, मैं थोनू पहले ही कहा कि महीने डेढ़ महीने की मेरे को वेटिंग चल रही है, सो प्लीज मेरिया भैन थोड़ा जा सबर रखो, सवेरे 5 बजे तुसी मैसेज करना है, जिहड़ी मेरी भैन अज मैं सवेर दे 4 बजे दे वाल बन्ने हुए है, सो मन लगे मैं थोड़ी देर हुण खोलदी हां, हवा लवावा, सो वालों ना बिच बिच जो काफ़ी देर लिए टाइट ना बनया करो,
ਜਦੋਂ ਵੀ ਤੁਹਾਨੂੰ ਟਾਈਮ ਮਿਲੇ ਥੋੜੀ ਦੇਰ ਲਈ ਉਹਨੂੰ ਓਪਨ ਕਰਕੇ। ਯੋਗਾ ਸ਼ਾਮ ਨੂੰ ਵੀ ਕਰ ਸਕਦੇ ਹੋ ਬਟ ਸਵੇਰੇ ਕਰੋ ਤੇ ਡਬਲ ਫਾਇਦਾ ਹੋਏਗਾ। ਸੋ ਪਲੀਜ਼ ਟੀਮ, ਥੈਂਕ ਯੂ ਦਵਿੰਦਰ ਫਰ ਹਰ। ਮੈਂ ਦੇਖਦੀ ਹੁੰਦੀ ਹਾਂ ਤੁਹਾਡੇ ਕਮੈਂਟਸ ਬੜੇ ਵਧੀਆ ਹੁੰਦੇ। ਸੋ ਮੈਂ ਸਾਰੀਆਂ ਭੈਣਾਂ ਨੂੰ ਇਹ ਕਹਾਂਗੀ ਕਿ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੀਆਂ ਮੇਰੀਆਂ ਭੈਣਾਂ ਰੈਗੂਲਰ ਕਮੈਂਟ ਕਰਦੀਆਂ, ਮੈਂ ਸਾਰਿਆਂ ਦੇ ਕਮੈਂਟ ਪੜ੍ਹਦੀ ਹਾਂ, ਦੇਖਦੀ ਹਾਂ, ਮੈਨੂੰ ਖੁਸ਼ੀ ਵੀ ਹੁੰਦੀ ਹੈ। ਸੋ ਰੱਖੜੀ ਦੀ ਤਿਆਰੀ ਹੋ ਗਈ, ਕਿਹਦੀ ਕਿਹਦੀ ਹੋ ਗਈ? ਸੂਟ ਸਵਾ ਲਏ ਸਾਰਿਆਂ ਨੇ ਨਵੇਂ ਨਵੇਂ, ਮੈਂ ਵੀ ਸਵਾ ਲਿਆ ਨਵਾਂ ਸੂਟ, ਮੈਂ ਰੱਖੜੀ ਵਾਲੇ ਦਿਨ ਪਾਵਾਂਗੀ। ਸੋ ਦੇਖਦੇ ਹਾਂ ਸਾਰੀਆਂ ਭੈਣਾਂ ਨੇ ਜਿੱਦਣ ਰੱਖੜੀ ਹੈ ਮੈਨੂੰ ਆਪਣੀਆਂ ਆਪਣੀਆਂ ਫੋਟੋਆਂ ਜ਼ਰੂਰ ਸ਼ੇਅਰ ਕਰਨੀਆਂ ਹੈ ਮੈਨੂੰ। ਮੈਂ ਕਿਤੇ ਵੀ ਹੋਵਾਂ ਮੈਂ ਸਾਰੀਆਂ ਭੈਣਾਂ ਦੀਆਂ ਫੋਟੋਆਂ ਸਟੋਰੀ ਵਿੱਚ ਪਾਵਾਂਗੀ। ਹੈਪੀ ਰੱਖੜੀ ਵਾਲੇ ਦਿਨ ਆਪਣੇ ਆਪਣੇ ਬ੍ਰਦਰਸ ਦੇ ਨਾਲ ਫੋਟੋਆਂ ਖਿੱਚਣੀਆਂ ਅਤੇ ਮੈਨੂੰ ਜ਼ਰੂਰ ਸ਼ੇਅਰ ਕਰਨੀਆਂ। ਨਹੀਂ ਵੀ ਤੁਸੀਂ ਬ੍ਰਦਰ ਕੋਲ ਜਾ ਰਹੇ ਹੋ ਅਤੇ ਆਪਣੇ ਨਵੇਂ ਸੂਟ ਪਾ ਗਏ ਜਾਂ ਰੱਖੜੀ ਬੰਨ ਕੇ ਆ ਗਏ ਹੋ, ਸਾਰੀਆਂ ਭੈਣਾਂ ਨੇ ਮੈਨੂੰ ਪਤਾ ਉੱਧਰ ਨਵੇਂ ਸੂਟ ਸਵਾਏ ਹੋਣਗੇ, ਨਵੇਂ ਸੂਟ ਪਾਉਣੇ ਹੈ, ਜ਼ਰੂਰ ਮੈਨੂੰ ਫੋਟੋਆਂ ਭੇਜਿਓ ਮੇਰੀਆਂ ਸਾਰੀਆਂ ਭੈਣਾਂ। ਸੋ ਸੂਟ ਸਵਾ ਲਿਆ ਬਟ ਚਿਹਰੇ 'ਤੇ ਵੀ ਗਲੋ ਆਉਣਾ ਚਾਹੀਦਾ। ਉੱਦਣ ਸਾਡਾ ਸਪੈਸ਼ਲ ਡੇ ਹੁੰਦਾ, ਅਸੀਂ ਇੱਕ ਸਾਲ ਪੂਰਾ ਰੱਖੜੀ ਦੀ ਵੇਟ ਕਰਦੇ ਹਾਂ। ਸੋ ਮੇਰੀਆਂ ਸਾਰੀਆਂ ਭੈਣਾਂ ਨੇ ਸੋਹਣਾ ਸੋਹਣਾ ਤਿਆਰ ਹੋਣਾ, ਭਰਾਵਾਂ ਦੀ ਸੁੱਖ ਮੰਗਣੀ ਹੈ, ਲੰਬੀ ਉਮਰ ਦੀ ਅਰਦਾਸ ਕਰਨੀ ਹੈ, ਫੇਸ 'ਤੇ ਗਲੋ ਲੈ ਕੇ ਆਉਣ ਲਈ ਤੁਸੀਂ ਅੱਜ ਤੋਂ ਇਹ ਯੋਗਾ ਕਰਨਾ ਸ਼ੁਰੂ ਕਰ ਦਿਓ। ਅਤੇ ਫਟਾਫਟ ਆਪਣੀ ਕਾਪੀ ਪੈਨ ਲੈ ਕੇ ਆਓ, ਮੈਂ ਤੁਹਾਨੂੰ ਇੱਕ ਮੈਜੀਕਲ ਡਰਿੰਕ ਦੱਸਣ ਲੱਗੀ ਹਾਂ, ਸ਼ਾਈਆਂ ਹਾਈਪਰ ਪਿਗਮੈਂਟੇਸ਼ਨ। ਪਲੀਜ਼ ਇਹ ਯੋਗਾ ਕਰੋ ਮੇਰੀ ਭੈਣ। ਸਾਰਿਆਂ ਦੇ ਮੈਸੇਜ ਰੀਡ ਹੋਣਗੇ, ਕੋਈ ਗੱਲ ਨਹੀਂ, ਕਿਸੇ ਨੇ ਮੂੰਹ ਨਹੀਂ ਬਣਾਉਣਾ, ਏਦਾਂ ਨਹੀਂ ਹੋਣਾ। ਮੈਂ ਹੁਣ ਤੁਹਾਨੂੰ ਕੀ ਦੱਸਿਆ, ਹਰ ਹਾਲਾਤ ਵਿੱਚ ਅਸੀਂ ਖੁਸ਼ ਰਹਿਣਾ, ਏਦਾਂ ਮੂੰਹ ਬਣਾਵਾਂਗੇ ਤੇ ਮੂੰਹ ਏਦਾਂ ਹੀ ਬਣ ਜਾਏਗਾ ਸਾਡਾ। ਹਮੇਸ਼ਾ ਸਮਾਈਲੀ ਵਾਲਾ ਮੈਨੂੰ ਤੁਸੀਂ ਭੇਜਣਾ, ਸਮਾਈਲੀ ਭੇਜਣੀ ਹੈ। ਥੈਂਕ ਯੂ ਜੀ, ਥੈਂਕ ਯੂ। ਹਾਂਜੀ ਪਲੀਜ਼ ਕਾਪੀ ਪੈਨ ਰੈਡੀ ਹੈ ਜੀ ਸਾਰਿਆਂ ਦੇ। ਤੁਸੀਂ ਕੀ ਕਰਨਾ ਹੈ, ਇੱਕ ਤਾਂ ਸਭ ਤੋਂ ਪਹਿਲਾਂ ਦੇਖੋ ਸਾਡੇ ਫੇਸ 'ਤੇ ਗਲੋ ਕਦੋਂ ਚਲਾ ਜਾਂਦਾ, ਜਦੋਂ ਅਸੀਂ ਬਹੁਤ ਜ਼ਿਆਦਾ ਸਟ੍ਰੈਸ ਲੈਂਦੇ ਹਾਂ, ਸਾਡੇ ਹਾਰਮੋਨਲ ਇੰਬੈਲੈਂਸ ਹੋ ਜਾਂਦਾ, ਸਾਡੇ ਸਰੀਰ ਵਿੱਚ ਆਇਰਨ ਦੀ, ਵਿਟਾਮਿਨ ਦੀ, ਮਿਨਰਲਸ ਦੀ ਕਮੀ ਹੋ ਜਾਂਦੀ ਹੈ, ਜਾਂ ਤਾਂ ਅਸੀਂ ਰਾਤ ਨੂੰ ਸੌਂਦੇ ਨਹੀਂ, ਅਗਰ ਸੌਂਦੇ ਹਾਂ ਤਾਂ ਬਹੁਤ ਘੱਟ ਸੌਂਦੇ ਹਾਂ, ਸਾਡੀ ਨੀਂਦ ਪ੍ਰੋਪਰ ਨਹੀਂ ਹੁੰਦੀ, ਅਤੇ ਜਾਂ ਫਿਰ ਅਸੀਂ ਬਹੁਤ ਜ਼ਿਆਦਾ ਦਵਾਈਆਂ ਖਾ ਚੁੱਕੇ ਹਾਂ ਜ਼ਿੰਦਗੀ ਦੇ ਵਿੱਚ, ਫਿਰ ਵੀ ਸਾਨੂੰ ਫਰਕ ਨਹੀਂ ਪੈਂਦਾ ਅਤੇ ਉਹਦਾ ਪੂਰਾ ਅਸਰ ਸਾਡੇ ਫੇਸ 'ਤੇ ਆਉਣਾ ਸ਼ੁਰੂ ਹੋ ਜਾਂਦਾ। ਕੋਈ ਵੀ ਇਨਸਾਨ ਆਪਣੇ ਫੇਸ ਦੀ ਸਕਿਨ ਨੂੰ ਰਿਵਰਸ ਕਰ ਸਕਦਾ, ਟ੍ਰਾਂਸਫਾਰਮ ਕਰ ਸਕਦਾ, ਅਗਰ ਉਹ ਖੁਸ਼ ਰਵੇ, ਅਗਰ ਆਪਣੇ ਥੋਟਸ ਨੂੰ ਚੇਂਜ ਕਰੇ। ਇਸੇ ਕਰਕੇ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਆਪਣੇ ਵਿਚਾਰਾਂ ਨੂੰ ਚੇਂਜ ਕਰੋ, ਹੇਅਰ ਗਰੋਥ ਨਹੀਂ ਹੋ ਰਹੀ, ਸਕਿਨ ਅੱਛੀ ਨਹੀਂ ਹੈ, ਚੇਂਜ ਯੋਰ ਥਿੰਕਿੰਗ, ਰਿਲੈਕਸ ਰਹਿਣਾ ਸਿੱਖੋ, ਜੋ ਵੀ ਖਾਂਦੇ ਹੋ ਉਹਨੂੰ ਇੰਜੋਏ ਕਰਕੇ ਖਾਓ। ਕਦੀ ਫੇਸ ਅੱਛਾ ਨਹੀਂ ਹੋਏਗਾ, ਕਦੀ ਫੇਸ ਅੱਛਾ ਨਹੀਂ ਹੋਏਗਾ ਜਿਹੜੀ ਮੇਰੀ ਭੈਣ ਏਦਾਂ ਖਾ ਰਹੀ ਹੈ, ਜੋ ਏਦਾਂ ਖਾ ਰਹੇ, ਭਾਵੇਂ ਪੱਥਰ ਵੀ ਦਿੱਤੇ ਆ, ਏਦਾਂ ਖਾਓ। ਦੇਖੋ ਕਿੰਨਾ ਅੱਛਾ ਲੱਗ ਰਿਹਾ ਮੇਰਾ ਫੇਸ, ਏਦਾਂ ਹੀ ਮੇਰਾ ਫੇਸ। ਜੈਸਾ ਖਾਏ ਅੰਨ ਵੈਸਾ ਹੋਏ ਮਨ, ਜਿੱਦਾਂ ਦਾ ਭੋਜਨ ਖਾਵਾਂਗੇ ਉਦਾਂ ਦਾ ਮਨ ਹੋ ਜਾਏਗਾ, ਉਦਾਂ ਦੀ ਸਾਡੀ ਸ਼ਕਲ ਹੋ ਜਾਏਗੀ। ਅੱਜ ਤੋਂ ਹਰ ਚੀਜ਼ ਨੂੰ ਪਾਣੀ ਵੀ ਪੀਣਾ ਤੇ ਇੰਜੋਏ ਕਰਕੇ ਪੀਣਾ, ਪਰਮਾਤਮਾ ਦਾ ਸ਼ੁਕਰੀਆ ਅਦਾ ਕਰਕੇ ਪੀਣਾ। ਮੈਂ ਲਾਈਵ ਵਿੱਚ ਆ ਕੇ ਤੁਹਾਨੂੰ ਇਹੀ ਟਿਪਸ ਦਿੰਦੀ ਹਾਂ ਕਿ ਕਿਵੇਂ ਅਸੀਂ ਨੈਚੁਰਲ ਤਰੀਕੇ ਦੇ ਨਾਲ, ਨੈਚੁਰਲ ਚੀਜ਼ਾਂ ਦੇ ਨਾਲ, ਖੁਰਾਕ ਦੇ ਨਾਲ, ਨੇਚਰ ਦੇ ਨਾਲ ਆਪਣੇ ਆਪ ਨੂੰ ਬਦਲ ਸਕਦੇ ਹਾਂ। ਕਿਉਂ ਬਾਹਰ ਫਿਰ ਰਹੇ ਹੋ, ਕਿਉਂ ਭਟਕਦੇ ਪਏ ਹੋ, ਕਿਉਂ ਦਵਾਈਆਂ ਖਾ ਰਹੇ ਹੋ, ਕਿਉਂ ਪੀਲਿੰਗ ਕਰਵਾ ਰਹੇ ਹੋ, ਕਿਉਂ ਤੁਸੀਂ ਆ ਲੇਜ਼ਰ ਟ੍ਰੀਟਮੈਂਟ, ਕਿਉਂ ਸਰਜਰੀਆਂ ਕਰਵਾ ਰਹੇ ਹੋ? ਤੁਸੀਂ ਆਪਣਾ ਵਕਤ ਔਰ ਪੈਸਾ ਦੋਨੋਂ ਬਰਬਾਦ ਕਰ ਰਹੇ ਹੋ। ਜਦੋਂ ਇਹਨਾਂ ਦਾ ਅਸਰ ਖਤਮ ਹੋ ਜਾਏਗਾ, 6 ਮਹੀਨੇ ਨੂੰ, 2 ਮਹੀਨੇ ਨੂੰ, 3 ਮਹੀਨੇ ਨੂੰ, ਫਿਰ ਵਾਪਸ ਤੁਸੀਂ ਕਿਸੇ ਨਾ ਕਿਸੇ ਡਾਇਟੀਸ਼ੀਅਨ ਕੋਲ ਜਾਓਗੇ, ਫਿਰ ਕਿਸੇ ਨਾ ਕਿਸੇ ਡਾਕਟਰ ਨੂੰ ਚੇਂਜ ਕਰੋਗੇ। ਬਟ ਅਫਸੋਸ, ਉਹ ਵਕਤ ਵੀ ਚਲਾ ਜਾਏਗਾ, ਫੇਸ ਵੀ ਖਰਾਬ ਹੋ ਜਾਏਗਾ, ਬਾਡੀ ਵੀ ਖਰਾਬ ਹੋ ਜਾਏਗੀ। ਕਿਤੇ ਨਹੀਂ ਜਾਣਾ, ਸਭ ਕੁਝ ਤੁਹਾਡੀ ਰਸੋਈ ਦੇ ਵਿੱਚ ਪਿਆ ਹੋਇਆ। ਆਪਣੀ ਉੱਠੋ, ਸਵੇਰੇ ਜਲਦੀ ਉੱਠੋ, ਅਰਲੀ ਮਾਰਨਿੰਗ ਉੱਠੋ, ਅੰਮ੍ਰਿਤ ਵੇਲੇ ਨਾਲ ਜੁੜੋ। ਕਿਵੇਂ ਤੁਹਾਡੇ ਫੇਸ 'ਤੇ ਗਲੋ ਨਹੀਂ ਆਏਗਾ? ਮੈਂ ਤੁਹਾਡੇ ਸਾਹਮਣੇ ਬਿਨਾਂ ਮੇਕਅਪ ਤੋਂ ਬੈਠੀ ਹਾਂ, 3:30 ਵਜੇ ਦੀ ਉੱਠੀ ਹੋਈ ਹਾਂ, ਹੁਣ ਕਿੰਨਾ ਟਾਈਮ ਹੋ ਗਿਆ, 8:30, 4:30, 5:30, 6:30, 7:30, 8:30, ਜਿਮ ਵੀ ਕਰਕੇ ਆ ਗਈ, ਘਰ ਦੇ ਸਾਰੇ ਕੰਮ ਵੀ ਕਰ ਲਏ, ਯੋਗਾ ਵੀ ਮੇਰਾ ਹੋ ਗਿਆ, ਸਭ ਕੁਛ ਹੋ ਗਿਆ, ਤੁਹਾਡੇ ਸਾਹਮਣੇ ਬੈਠੀ ਹਾਂ। ਅਗਰ ਜਿੱਦਾਂ ਤੁਹਾਨੂੰ ਪਤਾ, ਮੈਂ 9-10 ਵਜੇ ਉੱਠਦੀ ਹਾਂ, ਸਾਰਾ ਦਿਨ ਮੇਰਾ ਫੇਸ ਡਲ ਰਹਿੰਦਾ। ਜਿਹੜਾ ਇਨਸਾਨ ਅੰਮ੍ਰਿਤ ਵੇਲੇ ਉੱਠਦਾ, ਉਹਦੀ ਬਾਡੀ ਦੀ ਸਪੀਡ ਵੈਸੇ ਹੀ ਡਬਲ ਟ੍ਰਿਪਲ ਹੋ ਜਾਂਦੀ ਹੈ। ਨਹੀਂ ਯਕੀਨ ਨਾ, ਕੱਲ੍ਹ ਤੋਂ ਸਵੇਰੇ 1 ਹਫ਼ਤਾ ਅਰਲੀ ਮਾਰਨਿੰਗ ਉੱਠ ਕੇ ਦੇਖੋ, ਇੱਕ ਉੱਦਮ ਹੀ ਹੈ।
ਹਾਏ ਦੀਦੀ ਉੱਠਿਆ ਨਹੀਂ ਜਾਂਦਾ, ਛੱਡੋ ਆਪਣੇ ਬਿਸਤਰੇ, ਜਾ ਕੇ ਪਾਣੀ ਦੇ ਥੱਲੇ ਖੜੇ ਹੋ ਜਾਓ, ਪਰਮਾਤਮਾ ਦਾ ਨਾਮ ਲਓ, ਅੰਮ੍ਰਿਤ ਵੇਲੇ ਨਾਲ ਜੁੜੋ, ਪਰਮਾਤਮਾ ਨੂੰ ਅਰਦਾਸ ਕਰੋ, ਸੱਚੇ ਪਾਤਸ਼ਾਹ ਮੈਨੂੰ ਸਵੇਰੇ ਅੰਮ੍ਰਿਤ ਵੇਲਾ ਬਖਸ਼, ਮੈਨੂੰ ਉਹ ਵਕਤ ਬਖਸ਼, ਮੈਂ ਉਸ ਵਕਤ ਨਾਲ ਜੁੜਨਾ ਚਾਹੁੰਦੀ ਹਾਂ, ਤੇਰੇ ਚਰਨੀ ਲੱਗਣਾ ਚਾਹੁੰਦੀ ਹਾਂ, ਆਪਣੇ ਮੂੰਹ ਦਾ ਗਲੋ ਦੇਖਿਓ, ਪਰਮਾਤਮਾ ਵੱਲੋਂ ਤੁਹਾਨੂੰ ਬੜੀ ਕਿਰਪਾ ਹੋ ਜਾਣੀ ਹੈ ਯਾਰ, ਕਿਤੇ ਜਾਣ ਦੀ ਲੋੜ ਨਹੀਂ ਹੈ, ਉਹ ਤੋਂ ਬਾਅਦ ਸੈਰ ਕਰਕੇ ਆਓ, ਫਿਰ ਆਪਣੀ ਖੁਰਾਕ ਖਾਓ, ਇੱਕ ਮੈਜੀਕਲ ਡਰਿੰਕ ਦੱਸਣ ਜਾ ਰਹੀ ਹਾਂ, ਡਰਿੰਕ ਤੁਸੀਂ ਪੀਣਾ ਹੈ ਸਵੇਰੇ ਅਰਲੀ ਮਾਰਨਿੰਗ, ਸੂਰਜ ਚੜ੍ਹਨ ਤੋਂ ਬਾਅਦ ਅਗਰ ਉਹ ਡਰਿੰਕ ਪੀਓਗੇ ਤੇ ਬਿਲਕੁਲ ਅਸਰ ਨਹੀਂ ਕਰੇਗਾ, ਮੈਂ ਤੁਹਾਨੂੰ ਜੋ ਚੀਜ਼ਾਂ ਵੀ ਦੱਸਦੀ ਹਾਂ ਡਾਇਟ ਦੇ ਵਿੱਚ, ਅਗਰ ਤੁਸੀਂ ਉਹਨੂੰ ਐਜ਼ ਇਟ ਇਜ਼ ਫੋਲੋ ਕਰੋਗੇ ਤਾਂ ਹੀ ਤੁਹਾਨੂੰ ਫਰਕ ਪਏਗਾ, ਜੇ ਉਹਦੇ ਵਿੱਚ ਤੁਸੀਂ ਕੋਈ ਵੀ ਆਪਣੀ ਚੀਜ਼ ਮਿਲਾ ਦੋਗੇ ਕੋਈ ਰਿਜ਼ਲਟ ਨਹੀਂ ਆਊਗਾ, ਤੁਸੀਂ ਕੀ ਕਰਨਾ, ਐਲੋਵੇਰਾ ਦਾ ਫਰੈਸ਼ ਐਲੋਵੇਰਾ ਲੈਣੀ ਹੈ ਤੁਸੀਂ, ਐਲੋਵੇਰਾ ਜੈਲ ਨਹੀਂ ਲੈਣੀ, ਫਰੈਸ਼ ਐਲੋਵੇਰਾ ਦਾ ਤੁਸੀਂ ਇੰਨਾ ਕੁ ਪਲਪ ਕੱਢ ਲੈਣਾ, ਫਰੈਸ਼ ਐਲੋਵੇਰਾ ਜੈਲ ਲੈ ਕੇ ਆਉਣੀ ਹੈ, ਪਲਾਂਟ ਲੈ ਕੇ ਆਉਣਾ, ਉਹਦਾ ਤੁਸੀਂ ਇੰਨਾ ਕੁ ਪਲਪ ਕੱਢ ਲੈਣਾ, ਉਹਨੂੰ ਇੱਕ ਬਾਊਲ ਵਿੱਚ ਪਾ ਦੇਣਾ, ਉਹਦੇ ਵਿੱਚ ਤੁਸੀਂ ਪਾਉਣਾ ਹੈ ਇੱਕ ਕੱਚਾ ਆਂਵਲਾ, ਫਰੈਸ਼ ਕੱਚਾ ਆਂਵਲਾ ਕੱਟ ਕੇ ਉਹਦੇ ਬੀਜ ਨੂੰ ਅਲੱਗ ਕਰ ਦੇਣਾ, ਫਰੈਸ਼ ਆਂਵਲੇ ਨੂੰ ਕੱਟ ਕੇ ਉਹਦੇ ਵਿੱਚ ਪਾ ਦੇਣਾ, 8 to 10 ਪੱਤੇ ਤੁਸੀਂ ਪਾਉਣੇ ਹੈ ਮਿੰਟ ਯਾਨੀ ਕਿ ਪੁਦੀਨੇ ਦੇ, ਔਰ 8 to 10 ਪੱਤੇ ਤੁਸੀਂ ਪਾਉਣੇ ਹੈ ਤੁਲਸੀ ਦੇ, ਇਹਨਾਂ ਸਾਰਿਆਂ ਨੂੰ ਤੁਸੀਂ ਮਿਕਸੀ ਵਿੱਚ ਪੀਸ ਲੈਣਾ, ਮਿਕਸੀ ਵਿੱਚ ਪੀਸ ਕੇ ਇਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਪਾਣੀ ਵੀ ਪਾ ਸਕਦੇ ਹੋ, ਅੱਧਾ ਗਲਾਸ ਪਾਣੀ ਪਾ ਲਓ, ਅੱਧਾ ਪੌਣਾ ਗਲਾਸ ਤੁਸੀਂ ਪਾਣੀ ਪਾ ਕੇ, ਬਸ ਜ਼ਿਆਦਾ ਪੈ ਜਾਏਗਾ ਤਾਂ ਮਿਕਸੀ 'ਚ ਬਾਹਰ ਆ ਜਾਏਗਾ, ਅੱਧਾ ਕੁ ਗਲਾਸ ਪਾਣੀ ਪਾ ਕੇ ਤੁਸੀਂ ਇਹਨੂੰ ਮਿਕਸ ਕਰ ਲੈਣਾ, ਔਰ ਇੱਕ ਰਾਤ ਪਹਿਲਾਂ 1 ਚਮਚ ਚੀਆ ਸੀਡ ਤੁਸੀਂ ਭਿਓ ਕੇ ਰੱਖ ਦੇਣਾ, ਇੰਨਾ ਕੁ ਤੁਸੀਂ ਆਂਵਲਾ ਲੈਣਾ ਫਰੈਸ਼ ਆਂਵਲਾ, ਇੱਕ ਇੰਨਾ ਕੁ ਤੁਸੀਂ ਫਰੈਸ਼ ਐਲੋਵੇਰਾ ਪਲਾਂਟ ਲੈਣਾ, ਉਹਦਾ ਗੁੱਦਾ ਕੱਢ ਲੈਣਾ, ਇੱਕ ਕੱਚਾ ਆਂਵਲਾ ਲੈਣਾ, ਥੋੜ੍ਹਾ ਜਿਹਾ ਪਾਣੀ ਦਾ ਗਲਾਸ ਲੈਣਾ, 8 to 10 ਤੁਲਸੀ ਦੇ ਪੱਤੇ, 8 to 10 ਤੁਸੀਂ ਪੁਦੀਨੇ ਦੇ ਪੱਤੇ, ਇਹਨਾਂ ਸਾਰਿਆਂ ਨੂੰ ਤੁਸੀਂ ਮਿਕਸੀ ਵਿੱਚ ਪੀਸ ਲੈਣਾ, ਔਰ ਜਿਹੜਾ 1 ਰਾਤ ਪਹਿਲਾਂ 1 ਚਮਚ ਚੀਆ ਸੀਡ ਤੁਸੀਂ ਭਿਓ ਕੇ ਰੱਖਿਆ ਸੀ ਉਹਨੂੰ ਇਸ ਡਰਿੰਕ ਵਿੱਚ ਤੁਸੀਂ ਮਿਕਸ ਕਰਨਾ, ਥੋੜ੍ਹਾ ਜਿਹਾ ਨਿੰਬੂ ਨਿਚੋੜਨਾ, 3-4 ਡਰੋਪਸ, ਕਾਲਾ ਨਮਕ ਪਾਉਣਾ ਹਿਮਾਲਿਆ ਦਾ, ਔਰ ਇਹਨੂੰ ਤੁਸੀਂ ਸਵੇਰੇ 7 ਵਜੇ ਤੱਕ ਖਾਲੀ ਪੇਟ ਫਰੈਸ਼ ਹੋ ਕੇ ਸੂਰਜ ਦੇ ਚੜ੍ਹਨ ਤੋਂ ਪਹਿਲਾਂ ਪੀਓ, 3 ਦਿਨ, ਅੱਜ ਤਰੀਕ ਹੋ ਗਈ ਹੈ 7 ਤੇ 11 ਤਰੀਕ ਨੂੰ ਮੈਨੂੰ ਸਾਰੀਆਂ ਭੈਣਾਂ ਆਪਣੇ ਫੇਸ ਦੀਆਂ ਫੋਟੋਆਂ ਭੇਜਿਓ, ਹੁਣੇ ਇੱਕ ਸੈਲਫੀ ਖਿੱਚ ਕੇ ਰੱਖ ਲਓ, ਕੱਲ੍ਹ ਸਵੇਰ ਤੋਂ ਸ਼ੁਰੂ ਕਰੋ, ਪਹਿਲੇ 2 ਦਿਨਾਂ ਦੇ ਵਿੱਚ ਤੁਹਾਨੂੰ ਇਹਦਾ ਅਸਰ ਦਿਖਣਾ ਸ਼ੁਰੂ ਹੋ ਜਾਏਗਾ, ਤੁਹਾਡੀ ਸਕਿਨ ਤੇ ਓਪਨ ਪੋਰਸ ਹੈ, ਬਲੈਕ ਹੈਡਸ ਹੈ, ਵਾਈਟ ਹੈਡਸ ਹੈ, ਪਿਗਮੈਂਟੇਸ਼ਨ ਹੈ, ਸਕਿਨ ਲੂਜ਼ ਹੋ ਗਈ ਹੈ, ਕੁਛ ਖਾਧਾ ਪੀਤਾ ਹਜਮ ਨਹੀਂ ਹੁੰਦਾ, ਮੋਟਾਪਾ ਨਹੀਂ ਜਾਂਦਾ, ਸਾਰੀਆਂ ਚੀਜ਼ਾਂ ਦਾ ਇਹ ਡਰਿੰਕ ਹੀ ਇਲਾਜ, ਆਪਣੀ ਡਾਇਟ ਵਿੱਚ ਵਿਟਾਮਿਨ ਸੀ ਐਡ ਕਰੋ, ਵਿਟਾਮਿਨ ਸੀ ਸਾਡੀ ਬਾਡੀ ਨੂੰ ਬਹੁਤ ਜ਼ਿਆਦਾ ਕੋਲੇਜਨ ਦਿੰਦਾ, ਸਕਿਨ ਨੂੰ ਯੰਗ ਰੱਖਦਾ, ਔਰੇਂਜ ਲੈ ਸਕਦੇ ਹੋ, ਨਟਸ ਐਡ ਕਰੋ, ਆਵਾਕਾਡੋ ਐਡ ਕਰੋ, ਜਿੰਨੇ ਵੀ ਤੁਸੀਂ ਕੀਵੀ ਲੈ ਸਕਦੇ ਹੋ, ਇਹ ਸਾਰੀਆਂ ਚੀਜ਼ਾਂ ਨੂੰ ਆਪਣੀ ਡਾਇਟ ਵਿੱਚ ਐਡ ਕਰੋ, ਡਾਇਟ ਤੇ ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਦੱਸ ਚੁੱਕੀ ਹਾਂ, ਤੁਸੀਂ ਮੇਰੇ ਯੂਟਿਊਬ ਚੈਨਲ IMGC ਤੇ ਜਾਣਾ, ਉੱਥੇ ਤੁਸੀਂ ਕੋਈ ਵੀ ਪ੍ਰੋਬਲਮ ਟਾਈਪ ਕਰੋ, ਤੁਹਾਨੂੰ ਸਾਰੀਆਂ ਮੇਰੀਆਂ ਉੱਥੇ ਵੀਡੀਓਜ਼ ਮਿਲਣਗੀਆਂ, www.counselingwithgc.com ਮੇਰੀ ਵੈਬਸਾਈਟ ਤੇ ਜਾ ਕੇ ਹੁਣੇ ਆਪਣੀਆਂ ਪ੍ਰੋਬਲਮਸ ਲਿਖੋ, ਤੁਹਾਨੂੰ ਕਿਹੜੀਆਂ ਕਿਹੜੀਆਂ ਪ੍ਰੋਬਲਮ ਹੈ, ਤੁਹਾਨੂੰ ਕਿਹੜੇ ਕਿਹੜੇ ਪ੍ਰੋਡਕਟਸ ਚਾਹੀਦੇ ਹੈ, ਮੇਰੀ ਟੀਮ ਸਾਰੀਆਂ ਪ੍ਰੋਬਲਮ ਨੋਟ ਕਰੇਗੀ, ਉਹੀ ਪ੍ਰੋਡਕਟਸ ਤੇ ਮੈਂ ਕੰਮ ਕਰਾਂਗੀ, ਨੈਚੁਰਲ ਪ੍ਰੋਡਕਟ ਤੁਹਾਡੇ ਘਰੇ ਤੁਹਾਡੇ ਕੋਲ ਪਹੁੰਚਣਗੇ, ਔਰ ਫੇਸਬੁੱਕ ਤੇ ਵੀ ਮੇਰਾ ਸੇਮ ਹੀ ਪੇਜ ਹੈ ਕੌਂਸਲਿੰਗ ਵਿਦ GC, ਜਿਹੜੀਆਂ ਮੇਰੇ ਭੈਣਾਂ ਕੋਲ ਇੰਸਟਾਗ੍ਰਾਮ ਨਹੀਂ ਹੈ ਫੇਸਬੁੱਕ ਤੇ ਹੈ, ਤੁਹਾਡੇ ਲਈ ਆਪਣੇ ਸਾਰੇ ਭੈਣਾਂ ਲਈ ਮੈਂ ਪੇਜ ਬਣਾਇਆ ਕੌਂਸਲਿੰਗ ਵਿਦ GC ਫੇਸਬੁੱਕ ਤੇ, ਕੌਂਸਲਿੰਗ ਵਿਦ GC ਇੰਸਟਾਗ੍ਰਾਮ ਤੇ, www.counselingwithgc.com ਮੇਰੀ ਵੈਬਸਾਈਟ ਤੇ ਜਾ ਕੇ ਆਪਣੇ ਸਾਰੇ ਪ੍ਰੋਡਕਟਸ ਤੁਸੀਂ ਆਰਡਰ ਕਰ ਸਕਦੇ ਹੋ, ਉੱਥੇ ਲਿਖੋ ਸਾਨੂੰ ਆਹ ਪ੍ਰੋਬਲਮ ਹੈ ਦੀਦੀ, ਆਹ ਪ੍ਰੋਡਕਟ ਲੈ ਕੇ ਆਓ, ਹਰ ਪ੍ਰੋਡਕਟ ਤੇ ਕੰਮ ਕੀਤਾ ਜਾਏਗਾ, ਸਿਰ ਦੇ ਵਾਲ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ, ਨੈਚੁਰਲ ਚੀਜ਼ਾਂ ਨਾਲ, ਜੋ ਚੀਜ਼ਾਂ ਮੈਂ ਤੁਹਾਨੂੰ ਦੱਸ ਰਹੀ ਹਾਂ ਸੇਮ ਮੈਂ ਖਾਂਦੀ ਹਾਂ, ਸੇਮ ਮੈਂ ਫੋਲੋ ਕਰਦੀ ਹਾਂ, ਕਦੀ ਜੀਰਾ ਤੇ ਕਦੀ ਜਵੈਨ ਤੇ ਕਦੀ ਸੌਂਫ ਤੇ ਕਦੀ ਮੁਲੱਠੀ ਤੇ ਕਦੀ ਸਿਨੇਮਨ ਪਾਊਡਰ, ਆਹੀ ਚੀਜ਼ਾਂ ਨਾਲ ਮੈਂ ਤੁਹਾਡੇ ਸਾਹਮਣੇ ਹਾਂ, ਬਿਨਾਂ ਮੇਕਅਪ ਤੋਂ 5 ਘੰਟੇ ਹੋ ਗਏ, ਮੈਂ ਜਾਗ ਰਹੀ ਹਾਂ ਸਵੇਰੇ 3:30 ਦੀ ਉੱਠੀ ਹੋਈ ਹਾਂ, ਤੇ ਰਾਤੀ ਜਾ ਕੇ ਮੈਂ 9:30 ਸੋਣਾ, ਸਾਰਾ ਦਿਨ ਆਹੀ ਐਨਰਜੀ ਮੇਰੇ ਅੰਦਰ ਰਹਿੰਦੀ ਹੈ, ਮੈਂ ਆਫਿਸ ਦੇ ਵੀ ਕੰਮ ਕਰਦੀ ਹਾਂ, ਪ੍ਰੋਡਕਟਸ ਦੇ ਵੀ ਕਰਦੀ ਹਾਂ, ਸਾਰੇ ਕੰਮ ਚੱਲਦੇ ਹੈ, 35,000 ਕੁੜੀ ਦੇ ਨਾਲ ਸਾਰੇ ਦਿਨ ਵਿੱਚ ਮੈਂ ਗੱਲ ਕਰਨੀ ਹੈ, ਫਿਰ ਜਿਹੜੀਆਂ ਨਵੀਆਂ ਕੁੜੀਆਂ ਜੁੜਦੀਆਂ, ਨਵੀਆਂ ਭੈਣਾਂ ਜੁੜਦੀਆਂ, ਉਹਨਾਂ ਨਾਲ ਅਲੱਗ ਗੱਲ ਕਰਨੀ ਹੈ, ਸੋ ਮੈਂ ਉਮੀਦ ਕਰਦੀ ਹਾਂ ਮੇਰੀਆਂ ਸਾਰੀਆਂ ਭੈਣਾਂ ਮੈਨੂੰ ਐਡਜਸਟ ਕਰਨਗੀਆਂ, ਆਪਣੇ ਆਪਣੇ ਟਾਈਮ ਤੇ ਪਲੀਜ਼ ਮੈਸੇਜ ਕਰੋ, ਬਿਨਾਂ ਅਪੁਆਇੰਟਮੈਂਟ ਤੋਂ ਮੇਰੀ ਕੋਈ ਵੀ ਭੈਣ ਕਾਲ ਨਾ ਕਰੇ, ਸੋ ਟੀਮ ਵੀ ਪਰੇਸ਼ਾਨ ਹੁੰਦੀ ਹੈ,
मैजिकल ड्रिंक मैं फिर रिपीट कर रही हूँ जिड़िया मेरिया भैन हने जुड़िया मेरे नाल थोड़ा जा फ्रैश आंवले का गुद्दा लैके आना है आंवला सारिया के घरे है थोड़ा जा तुसी फ्रैश एलोवेरा का एलोवेरा जैल का गुद्दा लैके आना है एक कच्चा आंवला एड करना है थोड़ा जा पानी पाना है 8-10 पत्ते तुलसी दे 8-10 पत्ते पुदीने दे इन्हां नूं चंगी तरह थोड़ा जा पानी पा के मिक्सी च पीस लेना है इहदे विच थोड़ा जा नींबू पाओ थोड़ा जा काला नमक पाओ और इस ड्रिंक नूं तुसी अज तो पीना शुरू करो 2 दिनों बाद दस्यो थोड़ा फेस किदां दा है 100 साल तक थोड़े चेहरे ते एक भी झुर्री नहीं पेगी सो आही चीजा मैं अपने प्रोडक्ट विच लैके आ रही हूँ जिहड़ियां भैणां को ਇਹ ਚੀਜ਼ਾਂ ਬਣਾਉਣ ਦਾ ਟਾਈਮ ਨਹੀਂ ਹੈ ਪ੍ਰੋਟੀਨ ਲੈਣ ਦਾ ਟਾਈਮ ਨਹੀਂ ਜਿੱਦਾਂ ਮੇਰੀਆਂ ਬਹੁਤ ਸਾਰੀਆਂ ਭੈਣਾਂ ਵੈਜੀਟੇਰੀਅਨ ਹੈ ਉਹ ਨੋਨ ਵੈਜ ਪ੍ਰੋਟੀਨ ਨਹੀਂ ਲੈ ਸਕਦੀਆਂ ਸੋ ਉਹਨਾਂ ਲਈ ਮੈਂ ਪ੍ਰੋਟੀਨ ਦੇ ਡੱਬੇ ਲੈ ਕੇ ਆ ਰਹੀ ਹਾਂ ਜੋ ਚੀਜ਼ਾਂ ਤੁਹਾਨੂੰ ਪਲਾਂਟ ਵਿੱਚੋਂ ਮਿਲਦੀਆਂ ਤੁਹਾਡੇ ਕੋਲ ਟਾਈਮ ਨਹੀਂ ਹੈ ਮੀਲ ਬਣਾਉਣ ਲਈ ਡਿਊ ਟੂ ਯੋਰ ਜੋਬ ਤੁਸੀਂ ਬਹੁਤ ਬਿਜ਼ੀ ਰਹਿੰਦੇ ਹੋ ਸੋ ਇਹ ਸਾਰੀਆਂ ਚੀਜ਼ਾਂ ਤੁਸੀਂ ਇੱਕ ਸਕੂਪ ਪਾਉਣਾ ਪਾਣੀ ਦੇ ਵਿੱਚ ਉਹਨੂੰ ਸ਼ੇਕ ਕਰਨਾ ਪੀ ਲੈਣਾ ਸੇਮ ਪ੍ਰੋਟੀਨ ਤੁਹਾਨੂੰ ਇੱਕ ਮੀਲ ਜਿੰਨਾ ਮਿਲ ਜਾ ਕਰੇਗਾ ਤੁਹਾਡੀ ਸਕਿਨ ਕਦੇ ਵੀ ਨਹੀਂ ਗਿਰੇਗੀ ਬਾਡੀ ਟਾਈਟ ਰਹੇਗੀ ਸਕਿਨ ਵਿੱਚ ਗਲੋ ਰਹੇਗਾ ਸਭ ਕੁਛ ਹੀ ਲੈ ਕੇ ਆ ਰਹੀ ਹਾਂ ਸੋ ਪਲੀਜ਼ ਮੇਰੀ ਵੈਬਸਾਈਟ ਤੇ ਜਾਓ www.counselingwithgc.com ਤੇ ਆਪਣੇ ਪ੍ਰੋਡਕਟਸ ਵੀ ਲਿਖੋ ਆਪਣੇ ਵਿਊਜ਼ ਲਿਖੋ ਤੁਹਾਨੂੰ ਕਿਹੜੇ ਕਿਹੜੇ ਪ੍ਰੋਬਲਮਸ ਹੈ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਹਾਨੂੰ ਚਾਹੀਦੀਆਂ ਸਾਰੀਆਂ ਚੀਜ਼ਾਂ ਤੇ ਮੈਂ ਕੰਮ ਕਰਾਂਗੀ ਸੋ ਹਾਂਜੀ ਹਾਂਜੀ ਫੇਸ਼ੀਅਲ ਹੇਅਰ ਲਈ ਵੀ ਮੇਰੀ ਭੈਣੇ ਤੁਸੀਂ ਡਰਿੰਕ ਲੈ ਸਕਦੇ ਹੋ ਥੋੜਾ ਜਿਹਾ ਫਰੈਸ਼ ਐਲੋਵੇਰਾ ਜੈਲ ਇੱਕ ਕੱਚਾ ਆਂਵਲਾ ਥੋੜੇ ਜਿਹੇ ਪੁਦੀਨੇ ਥੋੜੇ ਜਿਹੇ ਤੁਲਸੀ ਦੇ ਪੱਤੇ ਥੋੜਾ ਜਿਹਾ ਤੁਸੀਂ ਇਹਦੇ ਵਿੱਚ ਪਾਣੀ ਪਾਉਣਾ ਥੋੜਾ ਜਿਹਾ ਨਿੰਬੂ ਪਾਉਣਾ ਇਹਨੂੰ ਚੰਗੀ ਤਰ੍ਹਾਂ ਪੀਸ ਲੈਣਾ ਔਰ ਇਹਦੇ ਵਿੱਚ ਕਾਲਾ ਨਮਕ ਪਾ ਕੇ ਤੁਸੀਂ ਇਹਨੂੰ ਪੀਣਾ ਐਵਰੀ ਡੇ ਅਰਲੀ ਮਾਰਨਿੰਗ ਥੈਂਕ ਯੂ ਸੋ ਮਚ ਮੇਰੀ ਪੈਨਸੋ ਆਂਵਲਾ ਨਹੀਂ ਮਿਲਦਾ ਤੇ ਆਂਵਲੇ ਦਾ ਪਾਊਡਰ ਲੈ ਲਓ ਤੁਲਸੀ ਨਹੀਂ ਮਿਲਦੀ ਡੀਅਰ ਤੇ ਤੁਲਸੀ ਦਾ ਪੌਦਾ ਲਗਾ ਲਓ ਨਹੀਂ ਤੇ ਤੁਸੀਂ ਤੁਲਸੀ ਦਾ ਪਾਊਡਰ ਲਿਓ ਸੋ ਦੇਖ ਲਓ ਮੈਂ ਤੁਹਾਡੇ ਸਾਹਮਣੇ ਆ ਆਹੀ ਚੀਜ਼ਾਂ ਖਾਂਦੀ ਆਹੀ ਚੀਜ਼ਾਂ ਪੀਂਦੀ ਆ ਕੁਛ ਨਹੀਂ ਲਾਉਂਦੀ ਮੈਨੂੰ ਫੇਸ਼ੀਅਲ ਕਰਾਏ 6 ਸਾਲ ਹੋ ਗਏ ਆ ਔਰ ਰੱਖੜੀ ਤੇ ਵੀ ਤੁਹਾਡੇ ਸਾਹਮਣੇ ਇੱਦਾਂ ਹੀ ਜਾਣਾ ਸੋ ਸਾਰੀਆਂ ਭੈਣਾਂ ਨੇ ਮੈਨੂੰ ਰੱਖੜੀ ਤੇ ਆਪਣੀਆਂ ਫੋਟੋਆਂ ਭੇਜਣੀਆਂ ਹੁਣ ਮੈਂ ਤੁਹਾਨੂੰ ਲਾਈਵ ਮਿਲਾਂਗੀ ਚੰਡੀਗੜ੍ਹ ਜਾ ਕੇ ਪਰਸੋਂ ਮੈਂ ਚੰਡੀਗੜ੍ਹ ਜਾ ਰਹੀ ਹਾਂ ਰੱਖੜੀ ਲਈ ਸੋ ਉੱਥੇ ਆਪਾਂ ਲਾਈਵ ਮਿਲਾਂਗੇ ਦੇਖਦੇ ਹਾਂ ਕਿਸ ਵਕਤ ਕਿਸ ਮਾਹੌਲ ਵਿੱਚ ਆਪਾਂ ਲਾਈਵ ਆਉਂਦੇ ਹਾਂ ਬਟ ਲਾਈਵ ਜ਼ਰੂਰ ਆਵਾਂਗੀ ਮੈਂ ਵੈਨਸਡੇ ਨੂੰ ਆਪਾਂ ਜ਼ਰੂਰ ਮਿਲਾਂਗੇ ਰੱਖੜੀ ਵਾਲੇ ਦਿਨ ਵੀ ਮੈਂ ਜ਼ਰੂਰ ਕੋਸ਼ਿਸ਼ ਕਰਾਂਗੀ ਥੋੜ੍ਹੀ ਦੇਰ ਲਈ ਲਾਈਵ ਆਵਾਂ ਔਰ ਆਪਾਂ ਸਾਰੇ ਬਹੁਤ ਸਾਰੀਆਂ ਗੱਲਾਂ ਕਰੀਏ ਚੀਆ ਸੀਡਸ ਹਾਂਜੀ ਇੱਕ ਰਾਤ ਪਹਿਲਾਂ ਤੁਸੀਂ ਇੱਕ ਚਮਚ ਭਿਓ ਲੈਣਾ ਜਿੰਨਾ ਭੈਣਾਂ ਦੀ ਗੱਲ ਨਹੀਂ ਹੋਈ ਹੈ ਡੀਅਰ 1.5 ਮਹੀਨੇ ਦੀ ਵੇਟਿੰਗ ਹੈ ਪਲੀਜ਼ ਥੋੜ੍ਹੀ ਜਿਹੀ ਪੇਸ਼ੈਂਸ ਰੱਖੋ ਥੋੜ੍ਹਾ ਜਿਹਾ ਸਬਰ ਰੱਖੋ ਸਾਰਿਆਂ ਨਾਲ ਗੱਲ ਹੋ ਜਾਏਗੀ 1 ਮੰਥ ਤੋਂ ਪਹਿਲਾਂ ਉਹਦੇ ਅੰਦਰ ਹੀ ਹੋ ਜਾਏਗੀ ਬਟ ਤੁਸੀਂ 5 ਵਜੇ ਮੈਸੇਜ ਕਰਨਾ 5 ਵਜੇ ਤੋਂ ਬਾਅਦ ਮੈਸੇਜ ਕਰੋਗੇ ਫਿਰ ਅਗਲੇ ਦਿਨ ਗੱਲ ਹੋਏਗੀ 5 ਵਜੇ ਹੀ ਮੈਸੇਜ ਕਰਨਾ 5:15 ਵਜੇ ਤੋਂ ਬਾਅਦ ਕਰੋਗੇ ਫਿਰ ਅਗਲੇ ਦਿਨ ਤੇ ਗੱਲ ਜਾ ਕੇ ਪੈ ਜਾਏਗੀ आंवला जूस नहीं आंवले दा कच्चा आंवला लेना है हां जी मॉम ना भी जरूर मिलावांगी सत श्री अकाल जी किदां ठीक हो जी चीना जी तुसी भी ड्रिंक नु जरूर पियो फ्रेश एलोवेरा जेल एदे विच एक कच्चा आंवला पाना है 8-10 तुलसी दे पत्ते 8-10 पुदीने दे पत्ते थोड़ा जा पानी पाके नु पीस लो और एदे विच तुसी पाना है ਕਾਲਾ ਨਮਕ ਔਰ ਇੱਕ ਰਾਤ ਪਹਿਲਾਂ ਜਿਹੜਾ 1 ਚਮਚ ਚੀਆ ਸੀਡਸ ਭਿਓ ਕੇ ਰੱਖੇ ਆ ਉਹ ਇਹਦੇ ਵਿੱਚ ਤੁਸੀਂ ਪਾ ਦੇਣੇ ਆ ਨਿੰਬੂ ਪਾ ਕੇ ਥੋੜ੍ਹਾ ਜਿਹਾ ਇਹ ਜੂਸ ਨੂੰ ਪਿਓ ਦੇਖਿਓ ਤੁਹਾਡੀ ਸਕਿਨ ਇੱਕਦਮ ਟਾਈਟ ਗਲੋਇੰਗ ਵਧੀਆ ਹੋ ਜਾਏਗੀ ਇੱਦਾਂ ਲੱਗੇਗਾ ਜਿਵੇਂ ਹੁਣੇ ਫੇਸ਼ੀਅਲ ਕਰਾ ਕੇ ਨਿਕਲਿਓ ਜਸਟ ਟਰਾਈ ਦਿਸ ਡ੍ਰਿੰਕ ਸੋ ਟਾਈਮ ਬਹੁਤ ਜ਼ਿਆਦਾ ਹੋ ਗਿਆ ਮੇਰੀਆਂ ਬਹੁਤ ਜ਼ਿਆਦਾ ਅਪੋਇੰਟਮੈਂਟ ਜਿਹੜੀਆਂ ਮੇਰੀਆਂ ਭੈਣਾਂ ਕੈਨੇਡਾ ਅਮੈਰੀਕਾ ਆਸਟ੍ਰੇਲੀਆ ਦੀਆਂ ਪਲੀਜ਼ ਮੈਨੂੰ 9 ਵਜੇ ਤੋਂ ਲੈ ਕੇ 10 ਵਜੇ ਤੱਕ ਮੈਸੇਜ ਕਰੋ ਜਿਨ੍ਹਾਂ ਦੀ ਵੀ ਕਾਲਸ ਪੈਂਡਿੰਗ ਹੈ ਮੈਂ ਸਾਰਿਆਂ ਨੂੰ ਹੁਣੇ ਕਾਲ ਕਰਦੀ ਹਾਂ ਚੰਡੀਗੜ੍ਹ ਸ਼ਾਇਦ ਮੈਂ 1-2 ਦਿਨਾਂ ਲਈ ਹੀ ਆਉਣਾ ਮੈਂ ਜ਼ਿਆਦਾ ਦੇਰ ਲਈ ਨਹੀਂ ਆਉਣਾ ਸੋ ਕਿਉਂਕਿ ਮੈਂ ਬਹੁਤੀ ਦੇਰ ਰੁਕ ਵੀ ਨਹੀਂ ਸਕਦੀ ਮੇਰੇ ਕੋਲ ਟਾਈਮ ਵੀ ਨਹੀਂ ਹੈ ਬਸ ਰੱਖੜੀ ਲਈ ਆਉਣਾ ਸ਼ਾਇਦ 1-2 ਦਿਨ ਮੈਂ ਹੋਰ ਰੁਕਾਂਗੀ ਅਤੇ ਨਾਲ ਦੇ ਨਾਲ ਹੀ ਮੇਰੀ ਵਾਪਸੀ ਹੈ ਕੰਮ ਵੀ ਛੱਡ ਕੇ ਨਹੀਂ ਜਾ ਸਕਦੀ ਬਹੁਤੀ ਦੇਰ ਲਈ ਓਕੇ ਜੀ ਮੇਰੀਆਂ ਸਾਰੀਆਂ ਬਣਾਈਆਂ ਆਈ ਹੋਪ ਆਪਣੇ ਆਪਣੇ ਟਾਈਮ ਲਿਖਾ ਦਿੱਤੇ ਹੋਣਗੇ ਸਵੇਰੇ ਉੱਠ ਕੇ ਪਾਠ ਜ਼ਰੂਰ ਕਰਨਾ ਹੈ ਔਰ ਰੱਖੜੀ ਦੀਆਂ ਤਿਆਰੀਆਂ ਕਰੋ ਫਟਾਫਟ ਜਾ ਕੇ ਰੱਖੜੀਆਂ ਖਰੀਦੋ ਔਰ ਵਧੀਆ ਵਧੀਆ ਸੂਟ ਪਾ ਕੇ ਉਸ ਦਿਨ ਮੈਨੂੰ ਆਪਣੀਆਂ ਫੋਟੋਆਂ ਸ਼ੇਅਰ ਕਰਨੀਆਂ ਸਾਰੀਆਂ ਭੈਣਾਂ ਨੇ ਹਾਂਜੀ ਠੀਕ ਹੈ ਜੀ ਤੁਹਾਡੇ ਕੋਲ ਆ ਜਾਂਦੇ ਆ ਨਹੀਂ ਤੁਸੀਂ ਚੰਡੀਗੜ੍ਹ ਆ ਜਾਓ ਹਾਂਜੀ ਜਿਨ੍ਹਾਂ ਨੂੰ ਹੇਅਰ ਦੀ ਪ੍ਰੋਬਲਮ ਮੇਰੀਆਂ ਭੈਣਾਂ ਉਹ ਵੀ ਇਹ ਡਰਿੰਕ ਲੈ ਸਕਦੀਆਂ ਹਾਂਜੀ ਸਾਰਾ 1 ਗਲਾਸ ਦਾ ਡਰਿੰਕ ਹੋਣਾ
ਬਣਨਾ ਹੈ, ਥੋੜਾ ਜਿਹਾ ਤੁਸੀਂ ਫਰੈਸ਼ ਐਲੋਵੇਰਾ ਜੈਲ ਲੈਣੀ ਹੈ, ਮਤਲਬ ਇੰਨਾ ਕੁ ਤੁਸੀਂ ਸਮਾਨ ਲੈਣਾ ਹੈ, ਮਤਲਬ ਇੱਕ ਇੱਕ ਗਲਾਸ ਬਣ ਜਾਵੇ ਤੁਹਾਡਾ, ਬਸ ਤੁਸੀਂ ਉਹ ਪੀਣਾ ਸਵੇਰੇ ਸਵੇਰੇ ਖਾਲੀ ਪੇਟ 7 ਵਜੇ ਤੋਂ ਪਹਿਲਾਂ, 7 ਵਜੇ ਤੋਂ ਬਾਅਦ ਡਰਿੰਕ ਹੀ ਅਸਰ ਨਹੀਂ ਕਰੇਗਾ। ਸੋ ਜਿਹੜੀਆਂ ਵੀ ਮੇਰੀਆਂ ਭੈਣਾਂ ਅੰਮ੍ਰਿਤ ਵੇਲੇ ਨਾਲ ਜੁੜੀਆਂ ਹੋਣਗੀਆਂ ਉਹਨਾਂ 'ਤੇ ਡਰਿੰਕ ਜ਼ਿਆਦਾ ਅਸਰ ਕਰੇਗਾ, ਜਿਹੜੀਆਂ 9-10 ਵਜੇ ਉੱਠ ਕੇ ਪੀਣਗੀਆਂ ਉਹਨਾਂ ਨੂੰ ਰਿਜ਼ਲਟ ਨਹੀਂ ਦਿਖਣਗੇ। ਹਾਂਜੀ, ਸੋ ਪਲੀਜ਼ ਚੱਲਦੇ ਹਾਂ, ਮਿਲਦੇ ਹਾਂ ਵੈਨਸਡੇ ਨੂੰ ਮਿਲਾਂਗੇ। ਸੋ ਜੋ ਵੀ ਤੁਹਾਡੀ ਪ੍ਰੋਬਲਮਸ ਹੈ ਇਸ ਵੀਡੀਓ ਦੇ ਨੀਚੇ ਜ਼ਰੂਰ ਦੱਸਣਾ। ਕਾਉਂਸਲਿੰਗ ਵਿਦ ਜੀਸੀ ਫੇਸਬੁੱਕ ਤੇ ਸੇਮ ਪੇਜ ਤੁਸੀਂ ਮੈਸੇਜ ਕਰ ਸਕਦੇ ਹੋ, ਐਂਡ ਯੂਟਿਊਬ IMGC ਤੇ ਮੈਂ ਵੀਡੀਓ ਹੁਣੇ ਪੋਸਟ ਕਰਾਂਗੀ, ਜਾ ਕੇ ਦੇਖੋ ਇਸ ਡਰਿੰਕ ਨੂੰ, ਟਰਾਈ ਕਰੋ ਔਰ ਮੈਨੂੰ 3 ਦਿਨਾਂ ਬਾਅਦ ਆਪਣੇ ਫੇਸ ਦੀ ਫੋਟੋ ਭੇਜੋ। ਸੋ ਲਵ ਯੂ ਆਲ, ਟੇਕ ਕੇਅਰ, ਬਾਏ ਬਾਏ, ਹੈਵ ਅ ਗ੍ਰੇਟ ਸਟਾਰਟ ਆਫ ਦਾ ਵੀਕ, ਔਰ ਯੋਗਾ ਆਸਨ ਜ਼ਰੂਰ ਕਰੋ ਹੁਣੇ ਤੋਂ ਕਰੋ, ਜੇ ਰੱਖੜੀ ਤੱਕ ਗਲੋ ਚਾਹੀਦਾ।